नहीं तो मैं बहुत ज़्यादा वीक हाँ, उदा दसा था इमोशनली मैं बहुत ज़्यादा वीक हाँ। हूँ भी मेरे जिहड़ा कैनेडा आने वाला व्लॉग है, आपनों वेखन की मेरी हिम्मत नहीं पैंदी। सारे नू बहुत ज़्यादा टेंशन सी कि मैनू मैट्रेस मिलिया या नहीं। सत श्री अकाल जी सारे, उत्ते वेलकम बैक टू आई यूट्यूब चैनल। होप गाइस तुसी सारे जने कैंट होवोगे। तो अज मैं वो व्लॉग बनाने लगी हाँ जिदी बड़ी देर तो सारे जने डिमांड करते पे सीगे, मतलब कि होम टूर का व्लॉग बनाने लगी हाँ। तो बस मैं 2 मिनट चाहिए, मैं रिंग लाइट ऑन कर ला। मैं रिंग लाइट ऑन करना भूल गया, मैं हले कल ही न्यू लैके आई सी वो वाली चेंज करा के, तो हूँ लियाई हाँ। तो हूँ जगा तो लवा हूँ व्लॉग बना रही हाँ आनी हाँ। A few moments later. हाँ जी, तो जिवें कि बहुत देर तो मैं तुहानू कहिंदी पई सीगी, बहुत देर तो कि जिहड़ा पिछला व्लॉग पाया हैगा वो उस तो बाद काफ़ी दिनों बाद हुण मैं वाला व्लॉग पाना वा। तो होम टूर का व्लॉग मैं कहा सीगा, सो मैं हुण होम टूर का व्लॉग बनाऊंगी। तो आपां बेसमेंट च रहिंदे आ वैसे, तो छोटी जी बेसमेंट आ, तो बाकी ज़्यादातर मैं अपना रूम टूर ही कराऊंगी। रूम तो मैं तुहानू पूरा मतलब दिखाऊंगी, मैं अज पूरा साफ भी किया वा। मैं कम से कम 1-1.5 घंटा ला के सफाई की, इन्ना ज़्यादा मैसी होया होया सी ना। तो बाहर तो मैं तुहानू थोड़ा बहुत दिखा दूंगी है ना घर, तो मेनली मैं रूम टूर ही बनाऊंगी। तो तुसी फिर पूरा देख के जरूर कमेंट करके दस्यो कि तुहानू साडी बेसमेंट कितना दी लगी। चलो हुण स्टार्ट करते हैं। इधरों दी एंट्रेंस आ, तो यही है साडा छोटा जिहा घर। प्रोपर लाइट्स वगैरह भी है, इधर भी लाइट हैगी है, तो इधर भी हैगी है, मतलब नेरा नेरा जिहा नहीं लगता है, लाइट्स हैगी है प्रोपर। ये सब कुछ सानू बेसमेंट दे विच ही मिलिया सीगा। तो शूज़ आपां इदां ता करके रखे है क्योंकि आपां स्टैंड लैके आना, जिवें कि तुहानू दस्सिया कि 2-3 दिन पहले शिफ्ट होए आ। तो ये हैगी है साडी किचन, तो काफ़ी ज़्यादा स्पेशियस है, किन्ने सारे ड्रॉअर्स है जिवें कि तुसीं देख सकते हो, तो काफ़ी ज़्यादा समान ये आ जाता वा। तो ये तो सारा मेरा ही समान पिया होया वा, क्योंकि मेरे को थोड़े जे बर्तन है गया, तो बाकी तो ये मैं धोते सीगे, धो के रखे हुए हैं। तो मैं राजमा भिगो के रखे सी, राती भिगो के रखते सीगे, थोड़ी देर च आपां बनाने हैं। फिर सारे मसाले वगैरह हैगे आ, तो मैं नमकदानी लैके आनी हाँ। सो मसाले हले तक इदा ही पे हुए, जो नमकदानी लियाँगी फिर वो पा लूँगी। मैगी उपर, तो ये भी मेरा ही समान आ सारा। फ्रिज, काफ़ी सारा समान आ जाता है ये, मतलब खुली है काफ़ी। ये नीचे आप सारा फ्रोजन वाला समान रख लिया, जिमें कि वेजिस रख लिया, पनीर है भी फ्रोजन है, ग्रीन चिल्ली, मटर वगैरह, ये सारा फ्रोजन वाला समान आ जाता वा। इस साइड है वॉशरूम, तो मेरे रूम च मिरर नहीं है, तो मैं सोचा है कि मैं लगा लूँगी। तो फिलहाल तो मैं इसे मिरर से रेडी होंगे हाँ, तो कभी कभी मैं ब्लॉग भी जो स्टार्ट करती हूँ फिर इसे मिरर से स्टार्ट करती हूँ। ये है दी का रूम, ये है मेरा रूम, तो यही वाली मैं लैनी सी, तो मैं गलती ना छोटी लाई सी सच। मैं नाले ना मेहंदी भी लाई थी, कल मेरी फ्रेंड आई सी उन्हें मेरी मेहंदी लगाई सी। दसो कमेंट्स से सोहनी आ दे आए ही, तो आप सोचा चल वेले बैठे ही कि कलाकारी कर लेने थोड़ी बहुती। वैसे मैं अपने वालों तो अपना रूम अज बड़ा सोहना सोहना किया वा, बाकी देखो तुसी कमेंट्स से दस्यो, देख सकते हो तुसी। तो हाँ, सारे नू बहुत ज़्यादा टेंशन सी कि मैनू मैट्रेस मिलिया या नहीं। बहुत जना ने कमेंट्स किए, पूछा डायरेक्टली, पूछा इनडायरैक्टली, पूछा। मैट्रेस मैंने मिल गया से, तो बेसमेंट च ही मैंने मिल गया सगा। सो इन्नी ज़्यादा टेंशन ना लिया करो तुसी सारे, ठीक है। तो मैंने लैन की लोड़ ही नहीं पी मैट्रेस, क्योंकि मैंने विच्चे फिर मिल गया, हैगा भी क्वीन साइज आ, सिंगल नहीं आ। ये बैकग्राउंड तो तुसी मेरी ऑलमोस्ट जिहड़ियां रील्स हैगियां मैं इंस्टा ते पाउंदी हाँ देखी होनी आ। सो इस साइड बहुत ज़्यादा प्यारा लगता वा। तो इधर मैं अपने भालू वगैरह रखे, उ बेबी है मैं इंडिया तो लैके आई सी, तो ये मैं लिता वा। तो ये जो छोटे छोटे ने क्यूट जे मिक्की मिनी, ये दोनों, तो ये दोनों ये इतने मैंने किसी ने गिफ्ट किए, मतलब मेरी फ्रेंड ने मैंने गिफ्ट किए थे। तो इधर मैं बाबा जी की फोटो रखी हुई है, बाबा दीप सिंह जी की, जिस करके मैं मतलब चप्पल वगैरह भी अंदर नहीं लैके आती। यही एक मेरा सहारा है गया इतने, क्योंकि मैं इस रूम च कल्ली ही रहनी हाँ, बट फिर भी मैनू फील नहीं हुंदा, क्योंकि मैं जदों भी कितने जाती हूँ मैं बाबा जी अगे
ਮੱਥਾ ਟੇਕ ਕੇ ਜਾਂਦੀ ਹਾਂ। ਮੈਂ ਇੰਨੀ ਸਟਰੋਂਗ ਹੈਗੀ ਨਹੀਂ ਹਾਂ ਕਿ ਮੈਂ ਮਤਲਬ ਜਿੱਦਾਂ ਹੁਣ ਜਿੱਦਾਂ ਦੀ ਮਤਲਬ ਮੈਂ ਲਾਈਫ ਰਹਿ ਰਹੀ ਹਾਂ ਕਿ ਇਕੱਲੇ ਰਹਿਣਾ, ਸਭ ਕੁਛ ਦੇਖਣਾ, ਫੇਸ ਕਰਨਾ ਸਭ ਕੁਛ। ਸੀਰੀਅਸਲੀ ਦੱਸਾਂ ਤਾਂ ਮੈਂ ਇੰਨੀ ਸਟਰੋਂਗ ਨਹੀਂ ਸੀ ਹੈਗੀ ਕਿ ਮੈਂ ਇੰਨਾ ਕੁਛ ਫੇਸ ਕਰਾਂ, ਬਟ ਬਾਬਾ ਜੀ ਨੇ ਮੈਨੂੰ ਹਿੰਮਤ ਦਿੱਤੀ ਕਿ ਮੈਂ ਇੱਥੇ ਇਕੱਲੀ ਰਹਿ ਰਹੀ ਹਾਂ, ਸਭ ਕੁਛ ਫੇਸ ਕਰਦੀ ਪਈ ਹਾਂ। ਨਹੀਂ ਤਾਂ ਮੈਂ ਬਹੁਤ ਜ਼ਿਆਦਾ ਵੀਕ ਹਾਂ, ਉੱਦਾਂ ਦੱਸਾਂ ਤਾਂ ਇਮੋਸ਼ਨਲੀ ਮੈਂ ਬਹੁਤ ਜ਼ਿਆਦਾ ਵੀਕ ਹਾਂ, ਬਟ ਫਿਰ ਵੀ ਹੈ ਨਾ, ਮੈਂ ਪਹਿਲਾਂ ਜਿੱਥੇ ਦੋ ਜਗ੍ਹਾ ਰਹਿੰਦੀ ਸੀ ਇਹ ਮੈਂ ਤੀਸਰੀ ਜਗ੍ਹਾ ਚੇਂਜ ਕੀਤੀ ਹੈ। ਮੈਂ ਪਹਿਲਾਂ ਜਿੱਥੇ ਦੋ ਜਗ੍ਹਾ ਰਹਿੰਦੀ ਸੀ ਉਹ ਮੈਂ ਸ਼ੇਅਰਿੰਗ 'ਚ ਰਹਿੰਦੀ ਸੀ, ਰੂਮ ਮੇਰਾ ਸ਼ੇਅਰਿੰਗ 'ਚ ਹੁੰਦਾ ਸੀਗਾ, ਰੂਮਮੇਟਸ ਦੇ ਨਾਲ ਰਹਿੰਦੀ ਸੀਗੀ, ਬਟ ਕੁਝ ਪ੍ਰੋਬਲਮਸ ਕਰਕੇ, ਕੁਝ ਰੀਜ਼ਨਸ ਕਰਕੇ ਮੈਂ ਮੂਵ ਹੋ ਗਈ। ਅਤੇ ਹੁਣ ਤਾਂ ਮੈਂ ਇਹੀ ਕਹੂੰਗੀ ਇਟਸ ਬੈਟਰ ਟੂ ਬੀ ਅਲੋਨ, ਕਿ ਆਪਾਂ ਇਕੱਲੇ ਰਹਿ ਲਈਏ ਉਹ ਚੰਗਾ ਵਾ। ਅਗਰ ਨਾਲ ਵਾਲਾ ਬੰਦਾ, ਸਾਡੇ ਰੂਮਮੇਟਸ ਵਧੀਆ ਹੋਣ ਤਾਂ ਰਹਿਣਾ ਬਹੁਤ ਵਧੀਆ ਹੁੰਦਾ, ਜੀ ਵੀ ਲੱਗ ਜਾਂਦਾ ਇੱਥੇ ਆ ਕੇ, ਬਟ ਅਗਰ ਨਾਲ ਵਾਲੇ ਸਹੀ ਨਾ ਹੋਣ ਤਾਂ ਦਿਨ ਕੱਢਣੇ ਬਹੁਤ ਡਿਫੀਕਲਟ ਹੋ ਜਾਂਦੇ ਆ। ਅੱਗੇ ਇੱਥੇ ਜੀ ਨਹੀਂ ਲੱਗਦਾ ਫੈਮਿਲੀ ਤੋਂ ਬਿਨਾਂ, ਫਿਰ ਹੋਰ ਜ਼ਿਆਦਾ ਫੈਮਿਲੀ ਦੀ ਯਾਦ ਆਉਂਦੀ ਆ। ਸੋ ਇਸ ਕਰਕੇ ਮੈਂ ਸੋਚਿਆ ਕਿ ਹੁਣ ਮੈਂ ਇਕੱਲੀ ਰਹਿ ਲੂੰਗੀ, ਪ੍ਰਾਈਵੇਟ ਰੂਮ ਠੀਕ ਹੈ ਕਿਸੇ ਨਾਲ ਰਹਿਣ ਨਾਲੋਂ, ਹੈ ਨਾ। ਬਾਕੀ ਦੀਦੀ ਰਹਿੰਦੇ ਆ ਨਾਲ ਦੇ ਰੂਮ 'ਚ, ਦੀਦੀ ਤਾਂ ਚਲੋ ਮੈਨੂੰ, ਮੈਂ ਜਾਣਦੀ ਹਾਂ ਉਹਨਾਂ ਨੂੰ, ਹੈ ਨਾ, ਉਹ ਤਾਂ ਹੈ ਹੀ ਚਲੋ ਆਪਣੇ ਹੀ ਆ। ਸੋ ਉਹ ਆਪਣੇ ਰੂਮ 'ਚ ਰਹਿੰਦੇ ਆ, ਕਿ ਫਿਰ ਦਿਨ ਕੱਢਣੇ ਬਹੁਤ ਜ਼ਿਆਦਾ ਡਿਫੀਕਲਟ ਹੋ ਜਾਂਦੇ ਆ ਅਗਰ ਨਾਲ ਵਾਲੇ ਬੰਦੇ ਇੱਦਾਂ ਦੇ ਹੋਣ। ਹੁਣ ਮੈਂ ਜ਼ਿਆਦਾ ਨਹੀਂ ਬੋਲਣਾ, ਸੋ ਆ ਰੂਮ ਇਕੱਲਾ ਮੇਰਾ ਹੀ ਆ। ਬਸ ਜਦੋਂ ਆਪਾਂ ਪ੍ਰਾਈਵੇਟ ਰੂਮ 'ਚ ਰਹਿੰਦੇ ਹਾਂ ਰੈਂਟ ਜ਼ਰੂਰ ਜ਼ਿਆਦਾ ਹੋ ਜਾਂਦਾ, ਕਿਉਂਕਿ ਅਗਰ ਆਪਾਂ ਸ਼ੇਅਰਿੰਗ 'ਚ ਰਹਿੰਦੇ ਹਾਂ ਤਾਂ ਰੈਂਟ ਵੰਡਿਆ ਜਾਂਦਾ ਵਾ। ਬਟ ਸਭ ਤੋਂ ਪਹਿਲਾਂ ਆਪਣਾ ਕੰਫਰਟ ਦੇਖਣਾ ਚਾਹੀਦਾ ਵਾ, ਅਤੇ ਆਪਣੀ ਸੇਫਟੀ, ਆਪਣਾ ਕੰਫਰਟ ਦੇਖਣਾ ਚਾਹੀਦਾ ਵਾ ਕਿ ਆਪਾਂ ਵਧੀਆ ਰਹੀਏ, ਖੁਸ਼ ਰਹੀਏ, ਕਿ ਜੀ ਲੱਗ ਜਾਵੇ। ਵੈਸੇ ਤਾਂ ਫੁੱਲ ਵੀਕ ਘਰ ਨਹੀਂ ਹੋਈਦਾ, ਬਟ ਸਟਿਲ ਕੰਫਰਟ ਬਹੁਤ ਜ਼ਿਆਦਾ ਜ਼ਰੂਰੀ ਆ। ਇਹ ਮੇਰਾ ਬੈਗ ਹੈ ਜਿਹੜਾ ਮੈਂ ਕਾਲਜ ਜਾਂ ਜੋਬ 'ਤੇ ਲੈ ਕੇ ਜਾਂਦੀ ਹਾਂ, ਅਤੇ ਟ੍ਰਾਈਪੋਡ, ਇਹਨੇ ਮੇਰਾ ਬਹੁਤ ਸਾਥ ਦਿੱਤਾ। ਜਿਸ ਵਕਤ ਮੇਰੀ ਵੀਡੀਓਜ਼ ਜਾਂ ਮੇਰਾ ਵਲੋਗ ਬਣਾਉਣ ਨੂੰ ਕੋਈ ਨਹੀਂ ਸੀ, ਇਹਨੇ ਮੇਰਾ ਸਾਥ ਦਿੱਤਾ। ਅਤੇ ਮੈਂ ਨਾ ਰਿੰਗ ਲਾਈਟ ਕੱਲ੍ਹ ਹੀ ਓਪਨ ਕੀਤੀ ਸੀ, ਮੈਂ ਚੇਂਜ ਕਰਾ ਕੇ ਆਈ ਸੀ, ਸੋ ਬੋਕਸ ਐਜ਼ ਇਟ ਇਜ਼ ਹੀ ਪਿਆ ਹੋਇਆ ਵਾ। ਅਤੇ ਇੱਧਰ ਆ ਮੇਰੀ ਕਲੋਜ਼ਟ, ਇਹ ਹੈ ਮੇਰੀ ਕਲੋਜ਼ਟ। ਇਕੱਲੇ ਬੰਦੇ ਵਾਸਤੇ ਤਾਂ ਸਹੀ ਆ, ਹਾਲੇ ਮੈਂ ਇੰਨੇ ਕੁ ਕੱਪੜੇ ਰੱਖੇ ਆ। ਮੈਂ ਸੱਚੀ ਦੱਸਾਂ ਤਾਂ ਇਹ ਤਿੰਨ ਬੈਗਸ ਹੈਗੇ ਆ, ਆਹ ਤਿੰਨੋਂ ਬੈਗ ਕੱਪੜਿਆਂ ਦੇ ਨਾਲ ਭਰੇ ਹੋਏ ਆ, ਕਿਉਂਕਿ ਇੱਥੇ ਇੰਨੀ ਕੀ ਜਗ੍ਹਾ, ਇੰਨੀ ਉੱਪਰ ਤਾਂ ਮੈਂ ਕੱਪੜੇ ਰੱਖ ਨਹੀਂ ਸਕਦੀ, ਮੇਰਾ ਤਾਂ ਹੱਥ ਵੀ ਨਹੀਂ ਪਹੁੰਚਣਾ ਕੱਪੜੇ ਉਤਾਰਨ ਦੇ। ਸੋ ਉੱਥੇ ਮੈਂ ਉੱਦਾਂ ਹੀ ਥੋੜ੍ਹਾ ਬਹੁਤਾ ਸਮਾਨ ਰੱਖਿਆ ਹੋਇਆ ਵਾ, ਅਤੇ ਜਿੰਨੇ ਕੁ ਆਏ ਉਨੇ ਕੁ ਮੈਂ ਰੱਖ ਦਿੱਤੇ, ਬਾਕੀ ਤਾਂ ਮੈਂ ਬੈਗਸ ਦੇ ਵਿੱਚ ਭਰੇ ਆ, ਤਿੰਨੋਂ ਬੈਗ ਕੱਪੜਿਆਂ ਨਾਲ ਭਰੇ ਹੋਏ ਆ। ਵੈਸੇ ਵਿੰਟਰਸ ਦੇ ਕੱਪੜੇ ਮੈਂ ਰੱਖੇ ਆ, ਬਟ ਹੁਣ ਇੱਥੇ ਮੌਸਮ ਚੇਂਜ ਹੋ ਗਿਆ ਵਾ, ਹੁਣ ਮੈਂ ਨਾ ਵਿੰਟਰਸ ਦੇ ਕੱਪੜੇ ਸੋਚ ਰਹੀ ਹਾਂ ਬੈਗਸ ਦੇ ਵਿੱਚ ਪਾ ਦੂੰਗੀ, ਅਤੇ ਸਮਰਸ ਦੇ ਕੱਢ ਲੂੰਗੀ। ਬਟ ਹਾਲੇ ਵੀ ਨਾ ਇੱਥੇ ਮੌਸਮ ਦਾ ਪਤਾ ਨਹੀਂ ਲੱਗਦਾ, ਕਦੀ ਗਰਮੀ ਹੋ ਜਾਂਦੀ ਹੈ, ਕਦੀ ਸਰਦੀ ਹੋ ਜਾਂਦੀ ਹੈ, ਕਿਸੇ ਦਿਨ ਬਹੁਤ ਜ਼ਿਆਦਾ ਠੰਡ ਲੱਗਦੀ ਹੈ ਅਤੇ ਕਿਸੇ ਦਿਨ ਬਹੁਤ ਜ਼ਿਆਦਾ ਗਰਮੀ ਲੱਗਦੀ ਹੈ ਜਦੋਂ ਧੁੱਪ ਚੜ੍ਹ ਜਾਏ। ਇਸ ਕਰਕੇ ਮੈਂ ਹਾਲੇ ਸਰਦੀਆਂ ਦੇ ਕੱਪੜੇ ਸੰਭਾਲ ਦਿੰਦੀ, ਵੀ ਜਦੋਂ ਮਰਜ਼ੀ ਲੋੜ ਪੈ ਜਾਂਦੀ ਹੈ ਕਿ ਆਪਾਂ ਜੈਕਟ ਪਾ ਲੈਂਦੇ ਹਾਂ। ਸੋ ਦੈਟਸ ਵਾਈ ਮੇਕਅਪ ਦਾ ਸਮਾਨ ਮੈਂ ਇੱਥੇ ਰੱਖਿਆ ਹੋਇਆ, ਕਿਉਂਕਿ ਇੱਥੇ ਮੇਰੇ ਕੋਲ ਡਰੈਸਿੰਗ ਟੇਬਲ ਤਾਂ ਹੈਗਾ ਨਹੀਂ ਜਿੱਥੇ ਮੈਂ ਮੇਕਅਪ ਰੱਖ ਲੂੰਗੀ, ਸੋ ਇੱਕ ਸਾਈਡ ਮੈਂ ਆਪਣਾ ਸਾਰਾ ਮੇਕਅਪ ਦਾ ਸਮਾਨ ਰੱਖਿਆ ਹੋਇਆ ਵਾ, ਅਤੇ ਬੈਗਸ ਆ, ਅਤੇ ਇੱਧਰ ਕੱਪੜੇ ਆ। ਮੈਂ ਅੱਧੇ ਗਰਮੀਆਂ ਦੇ ਰੱਖੇ ਹੋਏ ਆ, ਅੱਧੇ ਸਰਦੀਆਂ ਦੇ ਰੱਖੇ ਹੋਏ ਆ। ਇਹ ਆ ਛੋਟੀ ਜਿਹੀ ਕਲੋਜ਼ਟ, ਬਟ ਇੱਕ ਬੰਦੇ ਵਾਸਤੇ ਸਹੀ ਆ, ਦੋ ਬੰਦਿਆਂ ਲਈ ਔਖਾ ਹੋਇਆ ਨਾ ਉੱਥੇ। ਚਲੋ, ਪੂਰਾ ਹਫ਼ਤਾ ਤਾਂ ਇਹ ਯੂਨੀਫੋਰਮ 'ਚ ਨਿਕਲ ਜਾਂਦਾ ਟਿਮ ਦੀ। ਕੈਜੂਅਲ ਕੱਪੜੇ ਤਾਂ ਸਿਰਫ ਵੀਕਐਂਡ 'ਤੇ ਪਾਉਣੇ ਹੁੰਦੇ ਆ, ਯੂਨੀਫੋਰਮ ਤਾਂ ਮੈਨੂੰ ਪਤਾ ਕਿ ਰੋਜ਼ ਪਾਉਣੀ ਆ, ਸੋ ਮੈਂ ਇੱਥੇ ਟੰਗੀ ਹੋਈ ਆ ਕਿ ਮੈਨੂੰ ਹੁੰਦਾ ਰੋਜ਼ ਕੀ ਕਲੋਜ਼ਟ 'ਚੋਂ ਕੱਢਣੀ ਆ, ਅਤੇ ਇੱਥੇ ਟੰਗੀ, ਇੱਧਰ ਚੁੱਕ ਕੇ ਪਾ ਲਈਦੀ ਆ। ਇਹ ਜੈਕਟ ਵੀ ਆਪਾਂ ਰੋਜ਼ ਪਾਉਣੀ ਹੁੰਦੀ ਆ ਕੰਮ 'ਤੇ ਜਾਣ ਵਕਤ। ਵੈਸੇ ਤਾਂ ਇਹੀ ਹੈ ਮੇਰਾ ਛੋਟਾ ਜਿਹਾ ਰੂਮ, ਬਾਕੀ ਇੱਕ ਹੋਰ ਚੀਜ਼, ਹੀਟਰ ਵੀ ਸਾਨੂੰ ਨਾਲ ਹੀ ਬੇਸਮੈਂਟ 'ਚ ਪ੍ਰੋਵਾਈਡ ਕੀਤਾ ਹੋਇਆ ਸੀ, ਕਿਉਂਕਿ ਹੀਟ ਨਾ ਜ਼ਿਆਦਾ ਹੈਗੀ ਨਹੀਂ ਆ ਰੂਮ 'ਚ, ਸੋ ਇਹ ਅਲੱਗ ਤੋਂ ਪ੍ਰੋਵਾਈਡ ਕੀਤਾ ਸੀ। ਜ਼ਿਆਦਾ ਠੰਡ ਲੱਗੇ ਤਾਂ ਮੈਂ ਔਨ ਕਰ ਲੈਂਦੀ ਹੁੰਦੀ ਹਾਂ। ਬੇਸਮੈਂਟ ਟੂ ਬੇਸਮੈਂਟ ਡਿਪੈਂਡ ਕਰਦਾ ਵਾ, ਹੁਣ ਕਈ ਜਗ੍ਹਾ ਪ੍ਰੋਵਾਈਡ ਕਰਦੇ ਆ, ਕਈ ਜਗ੍ਹਾ ਨਹੀਂ। ਇੱਥੇ ਹੀਟਰ ਅਤੇ ਮੈਟਰਸ ਵਗੈਰਾ ਵਿੱਚੇ ਸੀਗਾ, ਅਤੇ ਇਹੀ ਆ ਮੇਰਾ ਛੋਟਾ ਜਿਹਾ ਰੂਮ। ਅਤੇ ਬਾਕੀ ਮੈਂ ਤੁਹਾਨੂੰ ਆਪਣੇ ਟੈਡੀਜ਼ ਦੇ ਨਾਲ ਇੰਟਰੋਡਿਊਸ ਵੀ ਕਰਾ ਦਿੰਦੀ ਹਾਂ, ਕਿਉਂਕਿ ਮੈਨੂੰ ਟੈਡੀ ਬੇਅਰ ਵਗੈਰਾ ਬਹੁਤ ਜ਼ਿਆਦਾ ਪਸੰਦ ਆ। ਹੁਣ ਵੀ ਇਸ ਰੂਮ 'ਚ ਤੁਸੀਂ ਦੇਖਿਆ ਕਿ ਬੰਦਾ ਇੱਕ ਰਹਿੰਦਾ ਅਤੇ ਟੈਡੀ ਇੰਨੇ ਸਾਰੇ ਰਹਿੰਦੇ ਆ। ਦੇਖ ਲਓ, ਖਿਲੌਣੇ ਬਹੁਤ ਆ, ਇਹ ਵੱਖਰੇ ਆ ਛੋਟੇ ਛੋਟੇ। ਇਹ ਤਾਂ ਮੈਂ ਇੰਡੀਆ ਤੋਂ ਹੀ ਲੈ ਕੇ ਆਈ ਸੀਗੀ। ਵੈਸੇ ਨਾ ਮੇਰੀ ਚਾਬੀ ਆ, ਇੱਕ ਘਰ ਦੀ ਚਾਬੀ ਆ ਅਤੇ ਇੱਕ ਰੂਮ ਦੀ ਚਾਬੀ ਆ, ਬਟ ਮੈਂ ਕੀ ਰਿੰਗ ਇਹਦੇ 'ਤੇ ਪਾ ਦਿੱਤੇ, ਟੋਮ ਐਂਡ ਜੈਰੀ, ਅਤੇ ਹਾਲੇ ਤਾਂ ਚਾਬੀ ਦੀ ਲੋੜ ਨਹੀਂ ਹੈ, ਅਤੇ ਮੈਂ ਇਹਨਾਂ ਨੂੰ ਇੱਦਾਂ ਹੀ ਇੱਥੇ ਰੱਖਿਆ ਹੋਇਆ ਸੀਗਾ। ਅਤੇ ਇਹ ਆ ਮੋਟੂ, ਅਤੇ ਮੈਂ ਐਨਕ ਪਾਈ ਹੋਈ ਆ, ਅਸਲ 'ਚ ਐਨਕ ਮੋਟੂ ਦੀ ਨਹੀਂ, ਅਸਲ 'ਚ ਐਨਕ ਨਾ ਇਹਦੀ ਆ। ਇਹ ਮੇਰਾ ਸਭ ਤੋਂ ਫੇਵਰੇਟ ਟੈਡੀ ਹੈਗਾ ਵਾ, ਮਤਲਬ ਇਹ ਮੇਰਾ ਫੇਵਰੇਟ ਹੈ, ਮੈਂ ਇਹਦੇ ਨਾਲ ਵੀ ਤੁਹਾਨੂੰ ਇੰਟਰੋਡਿਊਸ ਕਰਾਊਂਗੀ। ਸਭ ਤੋਂ ਕਿਊਟ ਅਤੇ ਸਭ ਤੋਂ ਪਿਆਰਾ ਜਿਹਾ ਮੈਨੂੰ ਇਹੀ ਲੱਗਦਾ, ਗੁਗਲੂ ਜਿਹਾ, ਅਤੇ ਇਹ ਤਾਂ ਮੋਟੂ ਹੈ, ਇਹ ਤਾਂ ਹੈ ਹੀ ਜਾਨ ਆ।
ਤੇ ਇਹ ਟੈਡੀ ਤਾਂ ਇੰਡੀਆ ਤੋਂ ਆਇਆ ਸੀਗਾ, ਸ਼ਿਵਮ ਨੇ ਭੇਜਿਆ ਸੀ ਵੈਲੈਂਟਾਈਨ ਡੇ ਦੇ ਜਦੋਂ ਗਿਫਟਸ ਭੇਜੇ ਸੀਗੇ। ਤੇ ਜਿਹੜਾ ਇਹ ਆ ਨਾ, ਇਹ ਜਿਹੜੀ ਟੋਪੀ ਇਹਨੇ ਪਾਈ ਆ, ਇਹ ਵੀ ਟੋਪੀ ਇਹਦੀ ਆ, ਮਤਲਬ ਇਹਦਾ ਸਮਾਨ ਸਾਰੇ ਪਾਈ ਫਿਰਦੇ ਆ। ਵੈਸੇ ਇਹਦੀ ਨਹੀਂ ਆ, ਇਹ ਇਹਦੀ ਆ, ਇਹਦੇ ਨਾਲ ਮੈਂ ਤੁਹਾਨੂੰ ਬਾਅਦ 'ਚੋਂ ਇੰਟਰੋਡਿਊਸ ਕਰਾਉਂਦੀ ਹਾਂ। ਸੋ ਇਹਦਾ ਪਤਾ ਕੀ ਆ, ਜਦੋਂ ਮੈਂ ਹੈਪੀ ਹੈਪੀ ਹੁੰਦੀ ਹਾਂ ਨਾ, ਫਿਰ ਮੈਂ ਇਹਨੂੰ ਇੱਦਾਂ ਰੱਖ ਦਿੰਦੀ ਹਾਂ, ਫਿਰ ਜਦੋਂ ਮੈਂ ਗੁੱਸੇ 'ਚ ਹੁੰਦੀ ਹਾਂ ਜਾਂ ਮੇਰਾ ਮੂਡ ਅਪਸੈਟ ਹੁੰਦਾ ਨਾ, ਫਿਰ ਆਪਾਂ ਇਹਨੂੰ ਇੱਦਾਂ ਕਰ ਸਕਦੇ ਹਾਂ। ਇੱਕ ਮਿੰਟ ਯਾਰ, ਮੇਰਾ ਵਲੋਗ ਬਣਾਉਣ ਵਾਸਤੇ ਨਾ ਕੋਈ ਵੀ ਨਹੀਂ ਹੈਗਾ, ਫਿਰ ਮੈਨੂੰ ਆਪੇ ਹੀ ਔਖੀ ਹੋ ਕੇ ਨਾ। ਹਾਂ, ਹੋ ਗਿਆ, ਚਲੋ। ਸੋ ਜਦੋਂ ਗੁੱਸੇ ਹੁੰਦੇ ਆ ਉਦੋਂ ਇੱਦਾਂ, ਬਟ ਨਹੀਂ, ਅੱਜ ਥੋੜ੍ਹਾ ਮੂਡ ਸਹੀ ਆ, ਅੱਜ ਇਹਨੂੰ ਆਪਾਂ ਇੱਦਾਂ ਰੱਖ ਦਿੰਦੇ ਹਾਂ। ਚਲੋ, ਇਹ ਵੀ ਮੈਂ ਇੰਡੀਆ ਤੋਂ ਹੀ ਲਿਆਈ ਸੀਗੀ, ਅਤੇ ਤੁਸੀਂ ਦੇਖਿਆ ਹੀ ਸੀਗਾ, ਮੈਂ ਨਾਲ ਨਾਲ ਇਹਨੂੰ ਰੱਖਿਆ ਸੀ। ਇਹ ਪਿੱਕ ਮੇਰੀ ਫੇਵਰੇਟ ਆ, ਮੈਨੂੰ ਫੋਟੋ ਬਹੁਤ ਜ਼ਿਆਦਾ ਪਸੰਦ ਆ, ਅਤੇ ਮੈਂ ਨਾਲ ਹੀ ਲੈ ਆਈ ਸੀਗੀ। ਏਅਰਪੋਰਟ ਤੋਂ ਆਉਣ ਲੱਗੇ ਉਹ ਦਿਨ ਇੰਨਾ ਡਿਫੀਕਲਟ ਸੀਗਾ ਨਾ, ਅਤੇ ਮਤਲਬ ਪਤਾ ਨਹੀਂ, ਮੈਨੂੰ ਇਹਦੇ ਨਾਲ, ਇਹ ਪਿੱਲੋ ਨਾਲ ਮੈਨੂੰ ਫੀਲ ਹੁੰਦਾ ਸੀਗਾ ਕਿ ਆਪਾਂ ਇਕੱਠੇ ਹਾਂ। ਸੋ ਮੈਂ ਨਾਲ ਨਾਲ ਹੀ ਪੂਰੇ ਰਸਤੇ ਵੀ ਆਪਣੇ ਨਾਲ ਨਾਲ ਹੀ ਰੱਖਿਆ ਸੀਗਾ, ਕਿਉਂਕਿ ਉਹ ਦਿਨ ਇੰਨਾ ਡਿਫੀਕਲਟ ਸੀ ਨਾ। ਹੁਣ ਵੀ ਮੇਰੇ ਜਿਹੜਾ ਕੈਨੇਡਾ ਆਉਣ ਵਾਲਾ ਵਲੋਗ ਹੈ, ਆਪ ਨੂੰ ਵੇਖਣ ਦੀ ਮੇਰੀ ਹਿੰਮਤ ਨਹੀਂ ਪੈਂਦੀ। ਹੁਣ ਮੈਂ ਤੁਹਾਨੂੰ ਇਹਦੇ ਨਾਲ ਇੰਟਰੋਡਿਊਸ ਕਰਾਊਂਗੀ। ਇਹ ਮੈਨੂੰ ਬਹੁਤ ਪਿਆਰਾ ਲੱਗਦਾ ਯਾਰ, ਔਰ ਇਹਨੂੰ ਮੈਂ ਨਾ ਰੈਡੀ ਕੀਤਾ ਵਾ, ਇਹ ਇੱਦਾਂ ਨਹੀਂ ਸੀਗਾ। ਇਹਦਾ ਜਿਹੜਾ ਹੈਂਡ ਬੈਗ ਹੈ ਅਲੱਗ, ਮੈਂ ਤੁਹਾਨੂੰ ਇਹਦੀਆਂ ਸਾਰੀਆਂ ਅਸੈਸਰੀਜ਼ ਦਿਖਾਉਂਦੀ ਹਾਂ। ਵੈਸੇ ਜਦੋਂ ਇਹ ਆਇਆ ਸੀ ਨਾ, ਇਹਦੀ ਨਾ ਟੋਪੀ ਆ, ਇਹਨੂੰ ਕੱਪੜੇ ਵੀ ਮੈਂ ਖੁਦ ਹੀ ਪਵਾਏ ਹੋਏ ਆ, ਇਹਦੇ ਕੁਛ ਕੱਪੜੇ ਉਹ ਟੰਗੇ ਹੋਏ ਆ ਮੈਂ ਹੈਂਗਰ 'ਚ। ਸੋ ਇਹਦਾ ਪਰਸ ਹੈਗਾ ਵਾ, ਇਹਨੂੰ ਮੈਂ ਪਵਾਇਆ ਹੋਇਆ ਸੀਗਾ, ਸਾਈਡ ਬੈਗ ਆ, ਅਤੇ ਇਹ ਵੀ ਪੈਸੇ ਸਾਂਭੀ ਫਿਰਦਾ ਵਾ ਇਹਦੇ 'ਚ। ਨਹੀਂ ਨਹੀਂ ਵੈਸੇ ਮੈਂ ਹੀ ਪਾਏ ਸੀਗੇ, ਕੋਇਨਸ ਪਾਏ ਸੀਗੇ ਮੈਂ ਇਹਦੇ ਵਿੱਚ। ਮੈਂ ਕਿਹਾ ਯਾਰ ਚੰਗਾ ਥੋੜ੍ਹੀ ਲੱਗਦਾ ਹੈ ਖਾਲੀ ਪਰਸ ਫੜਦਾ ਹੋਇਆ। ਅਤੇ ਬਾਕੀ ਇਹਦੇ ਜਿਹੜੇ ਸ਼ੂਜ਼ ਆ, ਇਹ ਵੀ ਅਲੱਗ ਤੋਂ ਮਿਲੇ ਸੀਗੇ। ਮੈਂ ਦੱਸਦੀ ਹਾਂ, ਜਦੋਂ ਮੈਂ ਇਹਨੂੰ ਲੈ ਕੇ ਆਈ ਸੀ ਇੱਦਾਂ ਸੀਗਾ, ਅਤੇ ਬਸ ਇਹਦੀ ਕੈਪ ਉਤਰਦੀ ਸੀਗੀ ਇੱਦਾਂ। ਕਿਊਟ ਆ ਨਾ, ਕਮੈਂਟਸ 'ਚ ਜ਼ਰੂਰ ਦੱਸਿਓ ਗਾਈਸ, ਮੈਨੂੰ ਤਾਂ ਬਹੁਤ ਕਿਊਟ ਲੱਗਦਾ ਹੈ, ਗੁਗਲੂ ਜਿਹਾ ਲੱਗਦਾ। ਅਤੇ ਇਹਨੂੰ ਮੈਂ ਰੈਡੀ ਕੀਤਾ, ਅਤੇ ਇਹ ਇਹਦੀ ਟੀ ਸ਼ਰਟ ਆ ਜਿਹੜੀ ਮੈਂ ਇਹਨੂੰ ਹੁਣੇ ਪਵਾਈ ਹੋਈ ਸੀਗੀ, ਇਹਦੀ ਟੀ ਸ਼ਰਟ, ਇਹਦੀ ਸਪੈਕਸ, ਅਤੇ ਸ਼ੂਜ਼, ਦੋ ਦੋ ਕੈਪ ਆ, ਇੱਕ ਕੈਪ ਆ ਹੁਣ ਜਿੱਦਾਂ ਕਿ ਗਰਮੀ ਹੋ ਗਈ ਆ, ਅਤੇ ਇਹਨੂੰ ਗਰਮੀ ਨਾ ਲੱਗੇ, ਅਤੇ ਫਿਰ ਇਹ ਕੈਪ ਪਵਾਈ ਸੀਗੀ ਮੈਂ ਇਹਨੂੰ। ਉੱਦਾਂ ਇਹ ਟੋਪੀ ਵੀ ਪਾਉਂਦਾ ਵਾ, ਅਤੇ ਉੱਦਾਂ ਇਹਦੇ ਨਾਲ ਵੀ ਟੋਪੀ ਅਟੈਚ ਹੈਗੀ ਆ ਇਹਦੇ ਕੱਪੜਿਆਂ ਦੇ ਨਾਲ, ਅਤੇ ਬੈਗ ਆ ਜਿਹਦੇ ਵਿੱਚ ਆਪਣਾ ਕੈਸ਼ ਸੰਭਾਲਦਾ ਵਾ, ਅਤੇ ਇਹ ਵੀ ਇਹਦੇ ਹੀ ਕੱਪੜੇ ਆ ਵੇਲੋ, ਇਹਦੀ ਵੀ ਟੋਰ ਆ, ਹੈਂਗਰ 'ਚ ਟੰਗ ਕੇ ਰੱਖੇ ਹੋਏ ਆ ਮੈਂ ਪੂਰੇ, ਜਿੱਦਾਂ ਮੈਂ ਆਪਣੇ ਕੱਪੜੇ ਸਾਂਭ ਕੇ ਰੱਖਦੀ ਹਾਂ ਤਹਿ ਲਾ ਕੇ, ਉੱਦਾਂ ਹੀ ਇਹਦੇ ਰੱਖੇ ਆ। ਇੱਕ ਇਹਦਾ ਇਹ ਸੂਟ ਆ, ਨਿੱਕਰ ਅਤੇ ਟੀ ਸ਼ਰਟ ਆ, ਅਤੇ ਕਿਆ ਵਾ ਇਹਦੇ ਨਾਲ ਤਾਂ ਟਰਾਊਜ਼ਰ ਆ ਦੇਖੋ। ਹੁਣ ਦੱਸਿਓ ਕਮੈਂਟਸ 'ਚ ਕਿਊਟ ਆ ਨਾ, ਨਾਲੇ ਇਹਦਾ ਸਾਰਾ ਸਮਾਨ ਤੁਹਾਨੂੰ ਕਿਵੇਂ ਲੱਗਾ, ਬਹੁਤ ਕਿਊਟ ਆ ਇਹ ਤਾਂ। ਇੱਧਰ ਮੈਂ ਆਪਣਾ ਸਾਰਾ ਪੜ੍ਹਾਈ ਦਾ ਸਮਾਨ ਰੱਖਿਆ ਹੋਇਆ ਵਾ, ਲੈਪਟੋਪ ਅਤੇ ਕਾਪੀ। ਇਹ ਤਾਂ ਮੈਨੂੰ ਇੰਨਾ ਜ਼ਿਆਦਾ ਇੰਟਰਸਟਿੰਗ ਲੱਗਦਾ ਨਾ, ਮੈਂ ਹਰ ਸੰਡੇ ਇਹਦੀ ਆਊਟਫਿਟ ਚੇਂਜ ਕਰਦੀ ਹਾਂ। ਹੁਣ ਮੈਨੂੰ ਇੱਦਾਂ ਸਿੰਪਲ ਰੱਖਿਆ ਵਾ, ਜਦੋਂ ਤੁਸੀਂ ਪਹਿਲਾਂ ਦੇਖਿਆ ਸੀ ਇਹਦੀ ਪੂਰੀ ਮੈਂ ਆਊਟਫਿਟ ਚੇਂਜ ਕੀਤੀ ਹੋਈ ਸੀਗੀ, ਪਿਛਲੇ ਸੰਡੇ ਦੀ ਚੇਂਜ ਕੀਤੀ ਸੀ। ਇਸ ਵਾਰ ਮੈਂ ਕਰਨੀ ਸੀਗੀ, ਮੈਂ ਵਲੋਗ ਬਣਾਉਂਦੀ ਬਣਾਉਂਦੀ ਨਹੀਂ ਕਰ ਦਿੱਤੀ, ਕੀਤਾ ਕੁਛ ਨਹੀਂ, ਜੋ ਉਹਨੇ ਪਾਇਆ ਸੀ ਸਭ ਕੁਛ ਲਾ ਦਿੱਤਾ। ਅਤੇ ਇਹ ਜਿਹੜਾ ਇਹਨੇ ਪਾਇਆ ਨਾ, ਇਹ ਅਟੈਚ ਹੀ ਆ ਨਾਲ ਹੀ, ਸੋ ਇਹਦੇ ਉੱਪਰ ਹੀ ਕੁਛ ਨਾ ਕੁਛ ਮੈਂ ਵੇਅਰ ਕਰਵਾ ਦਿੰਦੀ ਹੁੰਦੀ ਹਾਂ। ਚਾਰਜਿੰਗ ਪੁਆਇੰਟ ਬਿਲਕੁਲ ਲੱਗ ਗਈ ਹੈ ਕਿ ਨਾਲ ਹੀ ਮੈਂ ਚਾਰਜ ਵੀ ਲਗਾ ਲੈਂਦੀ ਹੁੰਦੀ ਹਾਂ। ਸੋ ਇਹੀ ਸੀਗਾ ਮੇਰਾ ਛੋਟਾ ਜਿਹਾ ਰੂਮ, ਛੋਟਾ ਜਿਹਾ ਘਰ, ਮੈਂ ਤੁਹਾਨੂੰ ਸਾਰੀਆਂ ਚੀਜ਼ਾਂ ਦਿਖਾਤੀ ਹਾਂ। ਜ਼ਿਆਦਾ ਡੀਪਲੀ ਤਾਂ ਮੈਂ ਰੂਮ ਟੂਰ ਹੀ ਬਣਾਇਆ ਵਾ, ਸਾਰਾ ਰੂਮ ਤੁਹਾਨੂੰ ਆਪਣਾ ਸ਼ੋ ਕੀਤਾ ਵਾ, ਘਰ ਦਾ ਵੀ ਤੁਹਾਨੂੰ ਦਿਖਾਈ ਦਿੱਤਾ। ਅਤੇ ਕਮੈਂਟਸ 'ਚ ਦੱਸਿਓ ਤੁਹਾਨੂੰ ਸਾਡੀ ਬੇਸਮੈਂਟ ਅਤੇ ਮੇਰਾ ਰੂਮ ਕਿੱਦਾਂ ਦਾ ਲੱਗਾ, ਮੇਰੇ ਰੂਮ 'ਚ ਸਭ ਤੋਂ ਵਧੀਆ ਚੀਜ਼ ਕਿਹੜੀ ਲੱਗੀ ਤੁਹਾਨੂੰ, ਇਹ ਵੀ ਤੁਸੀਂ ਜ਼ਰੂਰ ਕਮੈਂਟਸ 'ਚ ਦੱਸਿਓ। ਰਾਜਮਾਂਹ ਮੈਂ ਉਬਲਣ ਲਈ ਰੱਖ ਦਿੱਤੇ ਆ, ਜਿੰਨੀ ਦੇਰ ਇਹ ਬੋਇਲ ਹੁੰਦੇ ਪਏ ਆ ਮੈਂ ਯੋਗਰਟ ਖਾਣ ਲੱਗ ਗਈ, ਕਿਉਂਕਿ ਮੈਨੂੰ ਭੁੱਖ ਲੱਗੀ। ਜਦੋਂ ਕੁਛ ਨਾ ਲੱਭੇ ਤਾਂ ਇਹੀ ਮੇਰੇ ਕੰਮ ਆਉਂਦੇ ਆ, ਮੈਨੂੰ ਇੰਨੇ ਸਵਾਦ ਲੱਗਦੇ ਆ। ਅਤੇ ਅੱਜ ਮੈਂ ਬਲੂਬੈਰੀ ਵਾਲਾ ਫਲੇਵਰ ਖਾਂਦੀ ਪਈ ਹਾਂ। ਵੈਸੇ ਕੜਾਹੀ 'ਚ ਰਾਜਮਾਂਹ ਉਬਲਣ 'ਚ ਟਾਈਮ ਲੱਗਦਾ ਵਾ, ਬਟ ਮੈਂ ਕੜਾਹੀ 'ਚ ਹੀ ਉਬਾਲਦੀ ਹਾਂ, ਕਿਉਂਕਿ ਮੈਂ ਕੁੱਕਰ ਇੰਡੀਆ ਤੋਂ ਲਿਆਈ ਨਹੀਂ ਸੀ, ਅਤੇ ਇੱਥੇ ਆ ਕੇ ਵੀ ਮੈਂ ਕੁੱਕਰ ਨਹੀਂ ਖਰੀਦਿਆ। ਅਤੇ ਜੋ ਜੋ ਕੁੱਕਰ 'ਚ ਬਣਦਾ ਮੈਂ ਸਭ ਕੁਛ ਕੜਾਹੀ 'ਚ ਬਣਾ ਲੈਂਦੀ ਹਾਂ। ਮੈਨੂੰ ਯਾਰ ਕੜਾਹੀ 'ਚ ਜ਼ਿਆਦਾ ਈਜ਼ੀ ਲੱਗਦਾ ਵਾ, ਪਤਾ ਨਹੀਂ, ਮੈਂ ਕੁੱਕਰ 'ਚ ਕੁਕਿੰਗ ਕਰਕੇ ਕੰਫਰਟੇਬਲ ਨਹੀਂ ਹੈਗੀ। ਅਤੇ ਹੁਣ ਮੈਂ ਰਾਜਮਾਂਹ ਕੜਾਹੀ 'ਚ ਰੱਖ ਦਿਆਂ, ਆਰਾਮ ਨਾਲ ਬੋਇਲ ਹੋ ਜਾਣਗੇ। ਦੱਸਿਓ ਫਿਰ ਕਮੈਂਟਸ 'ਚ ਤੁਹਾਨੂੰ ਮੇਰਾ ਰੂਮ ਕਿਵੇਂ ਲੱਗਾ। ਹੁਣ ਬਣ ਗਿਆ ਵਾ ਵਲੌਗ, ਹੁਣ ਰੂਮ ਟੂਰ ਦਾ। ਹੁਣ ਮੈਂ ਕੰਬਲ ਫਿਰ ਇੱਦਾਂ ਹੀ ਰੱਖਦਾ, ਕਿਉਂਕਿ ਮੈਂ ਲੈਣਾ ਹੁੰਦਾ ਵਾ ਅਤੇ ਫਿਰ ਇੱਦਾਂ ਹੀ ਰਹਿੰਦਾ।
राजमा हो चुके हैं रेडी। मैं ना पहला टेस्ट करके देख दिया, नमक वगैरह सही आ। इतने ग्राइंडर तो हैगा नहीं सी, फिर घरे टमाटर ते हरी मिर्च नू ग्राइंड कर लेंदे सी, इतने ग्राइंडर तो हैगा नहीं सी, मैनू एज इट इज ही पाना पिया। ते मतलब उन्हें इतना ही करछी दे नाल ही थोड़ा जिवें फिसा देंदे उद्दां कर दिता सीगा कि मतलब टमाटर सबूते सबूते ना रह जाए। हुण बाकी मैं टेस्ट करके देखती हाँ भी किद्दां दे बने आ, थोड़े पहले टेस्ट करती हाँ, फिर उस तो बाद मैं रोटी बनाऊंगी। तो मैं सोचती पई कि चावल मैं कल बना लूंगी, तो अज मैं क्योंकि मैं ना आटा गुन्नया सीगा कल, तो आटा ज़्यादा पिया होया गुजा होया, फिर चावल बना लियो आटा पिया रहना वा इदा ही, तो अज रोटी खा लेनी हाँ, तो कल चावल बना लूंगी यही राजमा दाल। थोड़े जे पाए आ मैं, ज़्यादा नहीं पाए, मैं क्या पहला नमक वगैरह चेक कर ला, फिर उस तो बाद रोटी नाल खाऊंगी। खा के देखते हैं हम। स्वाद है यार, गरम आ हले, वाकई मैनू लगा सी कि इन्ने स्वाद बनेंगे नहीं, बट सही बन गए। नमक मिर्च सब कुछ परफेक्ट आ। वैसे तो 90% लोग राजमा वगैरह कुकर च बनाते हैं, बट मैं राजमा कढ़ाई च ही बना ले। सो इतने कर दें आप व्लॉग का एंड, जो तुम सारे वधिया लगा हो लाइक कमेंट शेयर जरूर करो, तो चैनल सब्सक्राइब भी। बाय।